ले पुत्त पानी पी ला। अरे कर ला यार पानी पानी। हाल तो फिर एक ही है। हाँ करूँ भाग जा। धुप बड़ी है यार अज। दूर पै जांदा वा कोले तो तू तुर के आ जाना रोज। मोटर मोटरसाइकिल लेके जाया कर। है ही नहीं मेरे को मोटरसाइकिल, पता तां है तैनूं यार। ओदे लई तां फिरदा ही। ओ मेरा थोड़ी सीगा हो यार। कीदा सी? साडे गवांडी दा सीगा यार, मैं ठीक नहीं सी उदन तां उहदा लै गया मोटरसाइकिल। अच्छा मेरी गल सुन, तेरी उम्र किन्नी आ? ਡਰਾਵਾ ਦੀ ਤੂੰ ਕਹਿ ਮੈਂ ਫਾਹਾ ਲੈ ਜੂ ਤੂੰ ਕਹਿ ਮੈਂ ਤਾਂ ਟੈਂਕੀ ਤੋਂ ਛਾਲ ਮਾਰ ਦੂੰਗਾ ਇਦਾਂ ਦਾ ਕੁਛ ਕਰ ਅਸੀਂ ਤਾਂ ਡਿੱਟੇ ਸੀਗੇ ਤਾਂ ਹੀ ਮਿਲਿਆ ਤੈਨੂੰ ਪਾਸ ਪੀ ਜੂ ਮੈਂ ਤਾਂ ਹਾਂ ਯਾਰ ਨਹੀਂ ਉਹਨਾਂ ਨੇ ਮੰਨਣਾ ਨਹੀਂਗਾ ਉਹਨਾਂ ਕੋਲ ਪੈਸੇ ਹੈ ਹੀ ਨਹੀਂਗੇ ਯਾਰ ਓਏ ਓ ਜਾ ਯਾਰ ਪੈਸੇ ਕਿਹਦੇ ਕੋਲ ਨਹੀਂ ਹੁੰਦੇ ਯਾਰ ਫੇਰ ਉਹੀ ਗੱਲਾਂ ਨਿਆਣੇ ਵਾਲੀਆਂ ਪੈਸੇ ਸਾਰਿਆਂ ਕੋਲੇ ਹੁੰਦੇ ਆ ਹੁਣ ਜੇ ਤੇਰੇ ਘਰੇ ਕੋਈ ਕਹਿੰਦੇ ਆ ਬਿਮਾਰ ਹੋ ਜਾਵੇ 2-3 ਲੱਖ ਰੁਪਈਆ ਤਾਂ ਕਰਨ ਗਈ ਹਾਂ ਉਹ ਕਿਵੇਂ ਨਾ ਕਿਵੇਂ ਰੱਖਿਆ ਹੀ ਹੁੰਦਾ ਵਾ ਪੁਰਾਣੀ ਗੱਡੀ ਲੈ ਲਾ ਉਹ ਤੂੰ ਸਾਈਕਲ ਹੀ ਲੈ ਲਾ ਭਰਾਵਾ ਜਾ ਯਾਰ ਇਹ ਮੋਟਰਸਾਈਕਲ ਲੈ ਲਾ ਪੁਰਾਣਾ ਰੂਮ ਚਾਲੇ ਵਾਲਾ ਸਹੀ ਗੱਲ ਆ ਚੱਲ ਹੈ ਮਿਲਦੇ ਆ ਬਾਕੀ ਤੈਨੂੰ ਸਲਾਹ ਦਿੱਤੀ ਆ ਵੇ ਯਾਰ ਰੋਜ਼ ਧੁੱਪੇ ਹੋਣਾ ਤੂੰ ਕੀ ਫਾਇਦਾ ਨਾ ਸਾਨੂੰ ਭਰਾ ਦੀ ਫਿਕਰ ਹੋ ਜਾਂਦੀ ਆ ਜਾ ਵੜਾ ਚੱਲ ਠੀਕ ਆ ਫਿਰ ਆਪਾਂ ਚੱਲਦੇ ਆ ਮਾਰਤੇ ਪੰਪ ਬਸ ਸੈੱਟ ਆ ਆ ਚੱਲੀਏ ਮੈਂ ਮੋਟਰਸਾਈਕਲ ਤੇ ਹੁੰਦਾ रोज जमाना होर सीगा जमाना होर आ बापू मेरे सारे दोस्त कोई गड्डियां ते आउंदा कोई मोटरसाइकिल ते आउंदा कुड़ियां भी गड्डियां ते आउंदियां ने पता किन्नी बेइज्जती महसूस हुंदी आ मैनूं उहनां कोल तां इन्नी इन्नी जमीन आ इन्ने इन्ने किले आ जमीन दे अपने कोल की आ बापू तेरे कोल सारा कुछ आ यार तू जान के नहीं दमोंदा बस मैनूं हैगा मेरे कोल बहुत कुछ मैनूं नहीं पता बापू ओ तू तुर के जाना पसंद नहीं करदा मैं फैक्ट्री तों हट ही जाणा वा इत्थे मैं करियाने वाली दुकान ते लग जाणा तू मेरा साइकिल लै जाया करी साइकिल कातों लैके जाऊंगा मैं इस चंगा मैं तुर के नहीं ठीक बेइज्जती हुंदी आ तुर के जाने वेले तां करके तां मैं मोटरसाइकिल लेना वा तू मैनू साइकिल ते भेजी जाना जा फिर तुर के जा डैडी मैनू नहीं पता जा मैनू अज ही मोटरसाइकिल दवा नहीं मैं कोई खा के मर जाना जा मैं घर छड़ के चले जाना ओ एक दो महीने सबर रख ला दवा दूंगा यार नहीं हुंदे एक दो महीने सबर यार साल हो गया तैनू कहंदे नु हुण आऊगी तनखा कदों आऊगी तनखा यार मैनू नहीं पता मैनू मोटरसाइकिल चाहिए नहीं मैं भज्जन लगा घरों ओ दवा दूंगा एक दो दिन तक तनखा आनी है मेरी मैनू अज ही चाहिए चल देख दें कोई ना दवा इन्हें चला यार एवं नहीं गुस्से हो जाता हूं उठो तेरे कहते घरे गल की मोटरसाइकिल बारे लड़ पे मेरे ना यार मेरे कहते कह तू भरावा तेनू आपकी लोड़ आ तुर के जन्ना वा तू कोई हल दस की करा यार हल दवाते ही नहीं पाए कहते साढ़े को पैसे ही है नहीं गे हल तो फिर एक ही आ हाँ घरों भाजा 2 दिन घरों बहर रहेगा ना
ਉਹਨਾਂ ਦੀ ਆਪੇ ਅਕਲ ਟਕਾਣੇ ਆਜੂਗੀ ਤੈਨੂੰ ਲੈ ਦੇਣਗੇ ਮੋਟਰਸਾਈਕਲ ਤੂੰ ਰੱਖ ਲਾ ਮੈਨੂੰ ਯਾਰ ਅੱਜ ਤਾਂ ਦਿਨ ਯਾਰ ਅੱਜ ਤਾਂ ਯਾਰ ਰਿਸ਼ਤੇਦਾਰਾਂ ਨੇ ਆਉਣਾ ਕੱਲ੍ਹ ਨੂੰ ਆ ਜਾਈ ਹੁਣ ਤੇਰੇ ਕੋਲ ਮੋਟਰਸਾਈਕਲ 'ਤੇ ਹੀ ਆਊਂਗਾ ਮੋਟਰਸਾਈਕਲ ਲੈ ਕੇ ਦੇ ਨਹੀਂ ਤਾਂ ਮੈਂ ਮਰ ਜਾਣਾ ਬਹੁਤ ਦਿਮਾਗ ਖਰਾਬ ਕੀਤਾ ਹੋਇਆ ਯਾਰ ਘਰਦਿਆਂ ਨੇ ਘਰੋਂ ਬਾਹਰ ਨਿਕਲ ਨਹੀਂ ਪੈਣਾ ਫਿਰ ਇਹਨਾਂ ਦੀ ਅਕਲ ਟਿਕਾਣੇ ਆਉਣੀ ਆ ਪਰ ਯਾਰ ਮੇਰੇ ਕੋਲ ਪੈਸੇ ਤਾਂ ਹੈ ਨਹੀਂ ਹਾਂ ਇੱਦਾਂ ਕਰਦਾ ਡੈਡੀ ਦਾ ਪਰਸ ਚੱਕ ਲੈਂਦਾ ਭੁੱਖ ਭੁੱਖ ਲੱਗੂਗੀ ਕੁਛ ਖਾ ਤਾਂ ਲਊਂਗਾ ਦੇਖਾਂ ਕਿੰਨੇ ਆ ਬਾਪੂ ਦੇ ਪਰਸ ਚ ਇੱਕ ਮਿੰਟ ਆ ਕੀ ਦੇਣੇ ਲੈਣੇ ਬਾਪੂ ਸਾਰਾ ਕੁਛ ਲਿਖਦਾ ਸੀ ਤੇ ਇੰਨੇ ਦੇਣੇ ਲੈਣੇ ਕਦੇ ਬਾਪੂ ਨੇ ਜ਼ਿਕਰ ਕਿਉਂ ਨਹੀਂ ਕੀਤਾ ਇਸ ਚੀਜ਼ ਦਾ ਮੇਰੇ ਕੋਲ ਦਸ ਹਜ਼ਾਰ ਰੁਪਈਆ ਦੋਤੀ ਦਾ 30,000 ਰੁਪਈਆ ਆੜਤੀਏ ਦਾ ਜਿਹੜਾ ਪੰਮੇ ਨੂੰ ਉਹਦੇ ਜਨਮ ਦਿਨ 'ਤੇ ਲੈਪਟੋਪ ਲੈ ਕੇ ਦਿੱਤਾ ਸੀ 50,000 ਰੁਪਈਆ ਕਾਲਜ ਦੀ ਫੀਸ ਇਹ ਵੀ ਆੜਤੀਏ ਤੋਂ ਆਏ ਮਹੀਨੇ ਘਰ ਦਾ ਖਰਚਾ 25,000 ਇਹ ਸਾਰੇ ਬਾਪੂ ਨੇ ਦੇਣੇ ਆ ਕਿਸੇ 'ਤੇ ਅਤੇ ਮੈਨੂੰ ਖਬਰ ਵੀ ਨਹੀਂ ਕੀ ਹੋਇਆ ਪੁੱਤ ਬਾਪੂ ਮੈਨੂੰ ਮਾਫ ਕਰ ਦੇ ਕੀ ਹੋਇਆ ਗੱਲ ਕੀ ਹੋਈ ਆ ਕੀ ਗੱਲ ਹੋ ਗਈ ਬਾਪੂ ਜੋ ਵੀ ਹੋਇਆ ਬਹੁਤ ਬੁਰਾ ਹੋਇਆ ਮੈਨੂੰ ਮਾਫ ਕਰ ਦੇ ਮੈਂ ਕਦੋਂ ਕਦੇ ਨਹੀਂ ਕਰੂੰਗਾ ਉਹ ਦਵਾ ਦੂੰਗਾ ਤੈਨੂੰ ਮੋਟਰਸਾਈਕਲ ਕਿਉਂ ਟੈਨਸ਼ਨ ਲੈਣਾ ਯਾਰ ਬਾਪੂ ਮੈਨੂੰ ਨਹੀਂ ਚਾਹੀਦਾ ਕੋਈ ਮੋਟਰਸਾਈਕਲ ਕਿਉਂ ਕੀ ਗੱਲ ਹੋ ਗਈ ਛੱਡ ਬਾਪੂ ਮੈਂ ਜੋ ਵੀ ਕੀਤਾ ਮੈਂ ਬਹੁਤ ਸ਼ਰਮਿੰਦਾ ਉਸ ਚੀਜ਼ ਲਈ ਉਹ ਕੋਈ ਨਾ ਦਵਾਉਂਗਾ ਤੈਨੂੰ ਬਾਪੂ ਮੈਨੂੰ ਨਹੀਂ ਚਾਹੀਦਾ ਕੋਈ ਮੋਟਰਸਾਈਕਲ ਮੈਨੂੰ ਸਿਰਫ ਤੂੰ ਹੀ ਚਾਹੀਦਾ ਯਾਰ ਉਹ ਮੈਂ ਤਾਂ ਤੇਰੇ ਨਾਲ ਹੀ ਹਾਂ ਗੱਲ ਦੱਸ ਤੂੰ ਕੀ ਹੋ ਗਈ ਹੁਣ ਕਿਉਂ ਨਹੀਂ ਚਾਹੀਦਾ ਮੋਟਰਸਾਈਕਲ ਤੈਨੂੰ ਤੇਰੀ ਜਿਹੜੀ ਉਹ ਚਿੱਠੀ ਸੀ ਉਹ ਮੈਂ ਪੜ੍ਹ ਲਈ ਬਾਪੂ ਤੂੰ ਮੈਨੂੰ ਕਦੇ ਦੱਸਿਆ ਕਿਉਂ ਨਹੀਂ ਤੂੰ ਇੰਨਾ ਔਖਾ ਹੋ ਕੇ ਕਰ ਰਿਹਾ ਸੀ ਮੇਰੇ ਲਈ ਇੰਨਾ ਕੁਛ ਉਹ ਚੱਲ ਕੋਈ ਨਹੀਂ ਤੂੰ ਨਾ ਜੋ ਵੀ ਕੀਤਾ ਚੱਲ ਰੋਣਾ ਵੀ ਚੁੱਪ ਹੋ ਜਾ ਬਹੁਤ ਸ਼ਰਮਿੰਦਾ ਬਾਪੂ ਮੈਂ ਚੱਲ ਚੁੱਪ ਹੋ ਜਾ ਚੱਲ ਚੁੱਪ ਹੋ ਜਾ ਬਾਪੂ ਜੋ ਵੀ ਕੀਤਾ ਮੈਨੂੰ ਮਾਫ ਕਰ ਦੇ ਮੈਂ ਸੱਚੀ ਬਹੁਤ ਸ਼ਰਮਿੰਦਾ ਉਹ ਚੱਲ ਕੋਈ ਨਾ ਰੋਣਾ ਚੁੱਪ ਹੋ ਸਗੋਂ ਮੈਂ ਨਹੀਂ ਤੇਰੇ ਲਈ ਕੁਛ ਕੀਤਾ ਬਾਪੂ ਤੂੰ ਬਹੁਤ ਕੁਛ ਕੀਤਾ ਮੇਰੇ ਲਈ ਚੁੱਪ ਹੋ ਜਾ ਸਗੋਂ ਜੋ ਤੂੰ ਕੀਤਾ ਨਾ ਉਹ ਮੈਨੂੰ ਨਹੀਂ ਲੱਗਦਾ ਕੋਈ ਹੋਰ ਕਰ ਸਕਦਾ ਚੱਲ ਰੋਈ ਤਾਂ ਨਹੀਂ ਹੁੰਦਾ
ਤਾਂ ਗਾਈਸ ਇਹੀ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸੋ ਲਾਈਕ ਸ਼ੇਅਰ ਸਬਸਕ੍ਰਾਈਬ ਕਰਕੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦਬਾ ਲਿਓ ਉਸ ਤਰ੍ਹਾਂ ਦੀ ਵੀਡੀਓਸ ਹੋਰ ਦੇਖਣ ਲਈ ਬਾਕੀ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ ਵੀਡੀਓ ਤਾਂ ਥੈਂਕ ਯੂ ਸੋ ਮੱਚ ਫੋਰ ਵਾਚਿੰਗ ਓਵਰ ਦਿਸ ਵੀਡੀਓ